कोविड-19 ਦੇ ਸ਼ੁਰੂਆਤੀ लॉकडाउन ਦੇ ਕੁਝ ਦਿਨ ਤੇ ਸ਼ਾਇਦ ਬੱਚਿਆਂ ਦੇ ਵਾਸਤੇ ਛੁੱਟੀਆਂ ਵਰਗੇ ਲੱਗੇ ਹੋਣ, ਪਰ ਹੁਣ ਇੰਨਾ ਅਰਸਾ ਗੁਜ਼ਰ ਚੁੱਕਿਆ ਹੈ ਕਿ ਬੱਚਿਆਂ ਨੂੰ ਸਕੂਲ ਜਾਣ ਦੀ ਇੱਛਾ ਦੁਬਾਰਾ ਜਾਗ ਰਹੀ ਹੈ ਔਰ ਉਧਰੋਂ ਅਧਿਆਪਕ ਵੀ ਇਹਨਾਂ ਬੱਚਿਆਂ ਨੂੰ ਮਿਸ ਕਰ ਰਹੇ ਨੇ। ਇਸੇ ਦੇ ਚਲਦਿਆਂ ਟੋਰਾਂਟੋ ਵਰਥਿੰਗਟਨ ਦੇ ਵਿੱਚ ਪਬਲਿਕ ਸਕੂਲ ਦੇ ਅਧਿਆਪਕਾਂ ਨੇ ਇਲਾਕੇ ਦੇ ਵਿੱਚ ਚੱਕਰ ਮਾਰ ਕੇ ਇਹਨਾਂ ਬੱਚਿਆਂ ਨੂੰ ਚੇਤਾ ਕਰਵਾਇਆ ਕਿ ਉਹ ਇੱਕ ਦੂਸਰੇ ਨੂੰ ਕਿੰਨਾ ਪਿਆਰ ਕਰ ਰਹੇ ਨੇ। के इन्हां दा स्वागत किया है।